ਤਾਂ ਵੱਡੀ ਖਬਰ ਸਾਹਮਣੇ ਆ ਰਹੀ ਹੈ ਡੀਜੇ ਦੀ ਆਵਾਜ਼ ਨੂੰ ਲੈ ਕੇ ਦੋ ਧਿਰਾਂ ਲੜ ਪਈਆਂ। ਇਸ ਲੜਾਈ ਦੇ ਵਿੱਚ ਇੱਕ ਔਰਤ ਦੀ ਜਾਨ ਚਲੀ ਗਈ ਹੈ। ਜੀ ਹਾਂ, ਗਵਾਂਢੀਆਂ ਨੇ ਡੀਜੇ ਲਗਾਇਆ ਸੀ ਤਾਂ ਇੱਕ ਪਰਿਵਾਰ ਨੂੰ ਉਸ 'ਤੇ ਇਤਰਾਜ਼ ਹੋਇਆ ਤਾਂ ਉਹਨਾਂ ਨੇ ਆਪਣਾ ਡੀਜੇ ਲਿਆ ਕੇ ਲਗਾ ਦਿੱਤਾ। ਤਾਂ ਇੱਕ ਦੂਜੇ ਦਾ ਡੀਜੇ ਬੰਦ ਕਰਾਉਣ ਦੇ ਚੱਕਰ ਦੇ ਵਿੱਚ ਲੜਾਈ ਇੰਨੀ ਵੱਧ ਗਈ ਕਿ ਕਈਆਂ ਦੇ ਸਿਰ ਫਟ ਗਏ ਅਤੇ ਕਈਆਂ ਦੀਆਂ ਲੱਤਾਂ ਬਾਹਾਂ ਟੁੱਟ ਗਈਆਂ। ਅਤੇ ਇੱਕ ਔਰਤ ਤਾਂ ਇੰਨੀ ਬੁਰੀ ਤਰੀਕੇ ਦੇ ਨਾਲ ਜ਼ਖਮੀ ਹੋ ਗਈ ਕਿ ਉਸ ਦੀ ਇਲਾਜ ਦੌਰਾਨ ਮੌਤ ਹੋ ਗਈ ਹੈ। ਤਾਂ ਦੱਸਦੀ ਹੈ ਕਿ ਮਾਮਲਾ ਹਲਕਾ ਲੰਬੀ ਦੇ ਪਿੰਡ ਖੁਡਿਆਮਹਾ ਸਿੰਘ ਦਾ ਦੱਸਿਆ ਜਾ ਰਿਹਾ ਹੈ, ਜਿੱਥੇ ਦੋ ਧਿਰਾਂ ਆਪਸ ਦੇ ਵਿੱਚ ਲੜ ਪਈਆਂ। ਇਸ ਲੜਾਈ ਦੇ ਵਿੱਚ ਦੋ ਔਰਤਾਂ ਸਮੇਤ ਚਾਰ ਜ਼ਖਮੀ ਹੋਏ ਅਤੇ ਇੱਕ ਔਰਤ ਦੀ ਮੌਤ ਹੋ ਗਈ ਹੈ। ਪੁਲਿਸ ਮੌਕੇ 'ਤੇ ਪਹੁੰਚੀ। ਪੁਲਿਸ ਦੇ ਵੱਲੋਂ ਜ਼ਖਮੀਆਂ ਦੇ ਬਿਆਨਾਂ 'ਤੇ ਮਾਮਲਾ ਦਰਜ ਕੀਤਾ ਗਿਆ ਹੈ ਅਤੇ ਅਗਲੀ ਕਾਰਵਾਈ ਸ਼ੁਰੂ ਕਰ ਦਿੱਤੀ ਗਈ ਹੈ। ਦੱਸਦੀ ਹੈ ਕਿ ਸਿਵਲ ਹਸਪਤਾਲ ਮਲੌੜ ਦੇ ਵਿੱਚ ਇਲਾਜ ਕਰਵਾ ਰਹੇ ਨੇ ਪੀੜਿਤ, ਅਤੇ ਉਹਨਾਂ ਦਾ ਕਹਿਣਾ ਇਹ ਹੈ ਕਿ ਉਹਨਾਂ ਦੇ ਵੱਲੋਂ ਕਿਸੇ ਖੁਸ਼ੀ ਦੇ ਮੌਕੇ ਘਰ ਦੇ ਵਿੱਚ ਡੀਜੇ ਲਗਵਾਇਆ ਗਿਆ ਸੀ, ਤਾਂ ਗੁਆਂਢੀਆਂ ਨੇ ਉਸ 'ਤੇ ਇਤਰਾਜ਼ ਜਤਾਇਆ ਅਤੇ ਗੁਆਂਢੀ ਇਤਰਾਜ਼ ਜਤਾਉਣ ਤੋਂ ਬਾਅਦ ਆਪਣਾ ਡੀਜੇ ਲਿਆਏ। ਉਹਨਾਂ ਨੇ ਆਪਣਾ ਡੀਜੇ ਵਜਾਉਣਾ ਸ਼ੁਰੂ ਕਰ ਦਿੱਤਾ। ਰਾਤ ਕਾਫੀ ਹੋ ਗਈ ਸੀ, ਇਸ ਨੂੰ ਲੈ ਕੇ ਇੱਕ ਦੂਜੇ ਦਾ ਡੀਜੇ ਬੰਦ ਕਰਾਉਣ ਦੇ ਚੱਕਰ ਦੇ ਵਿੱਚ ਦੋਨੇ ਧਿਰਾਂ ਇਸ ਤਰੀਕੇ ਦੇ ਨਾਲ ਲੜ ਪਈਆਂ ਕਿ ਇੱਕ ਔਰਤ ਦੀ ਜਾਨ ਚਲੀ ਗਈ। ਆਓ ਪੀੜਤਾ ਦੇ ਕੋਲੋਂ ਹੀ ਜਾਣਦੇ ਹਾਂ ਕਿ ਆਖਿਰਕਾਰ ਗੱਲ ਕੀ ਹੋਈ ਸੀ। ਹਾਂਜੀ, ਕੀ ਤੁਹਾਡਾ ਨਾਂ, ਕਿਹੜਾ ਪਿੰਡ ਹੈ, ਕੀ ਘਟਨਾ ਵਾਪਰੀ ਸੀ ਅਤੇ ਕਿੰਨੇ ਜਣੇ ਜ਼ਖਮੀ ਜ਼ਖਮੀ ਆ? ਮੇਰਾ ਨਾਂ ਹਰਵੰਤ ਸਿੰਘ ਆ, ਖੁੱਡੀਆਂ ਮਹਾਂ ਸਿੰਘ ਮੇਰਾ ਪਿੰਡ ਹੈ ਜੀ। ਸਾਡੇ ਪ੍ਰੋਗਰਾਮ ਸੀ ਵਿਆਹ ਸ਼ਾਦੀ ਦਾ ਜੀ, ਉੱਥੋਂ ਵਧੀਆ ਪ੍ਰੋਗਰਾਮ ਹੋ ਗਿਆ, ਡੀ ਜੇ ਜੂਜੇ ਸਾਰੇ ਬੰਦ ਕਰਤੇ, ਪ੍ਰੋਗਰਾਮ ਦੀ ਸਮਾਪਤੀ ਕਰਤੀ, ਭਾਂਡਾ ਠੀਕ ਕਰੇ ਸੀ ਸਾਰਾ ਸੰਭਾਲਤਾ ਜੀ। ਉਹ ਨਾਲ ਦੇ ਬੰਦਿਆਂ ਨੇ, ਸਾਹਮਣੇ ਗਵਾਂਢੀਆਂ ਨੇ ਕੀ ਕਰਿਆ, ਡੀ ਜੇ ਲਿਆ ਕੇ ਧੱਕੇ ਨਾਲ ਲਾ ਕੇ ਅਸੀਂ ਬੰਦ ਕਰਾਉਂਦੇ ਸੀਗੇ, ਉਹਨਾਂ ਨੇ ਸਾਡੇ 'ਤੇ ਇੱਟਾਂ ਦਾ ਹਮਲਾ ਕਰਿਆ ਜੀ ਉੱਥੇ ਉੱਤੇ। ਕਿੰਨੇ ਜਣੇ ਜ਼ਖਮੀ ਆ ਤੁਸੀਂ? ਕੀ ਅਸੀਂ ਪੰਜ ਜਣੇ ਜ਼ਖਮੀ ਆ ਜੀ। ਕੌਣ ਕੌਣ? ਇੱਕ ਮੇਰਾ ਤਾਏ ਦਾ ਮੁੰਡਾ ਜੀ, ਦੋ ਮੇਰੀਆਂ ਭਰਜਾਈਆਂ ਜੀ, ਇੱਕ ਮੇਰਾ ਬਾਈ ਜੀ। ਮੌਤ ਵੀ ਹੋਈ ਆ? ਹਾਂਜੀ, ਮੇਰੀ ਮੰਮਾ ਦੀ ਮੌਤ ਹੋਈ ਆ। ਜਿਹੜਾ ਵਿਆਹ ਚੱਲ ਰਿਹਾ ਸੀ, ਵਿਆਹ ਤੁਹਾਡੇ ਸੀ ਚੱਲ ਰਿਹਾ ਸੀ ਕਿ ਕਿਸੇ ਹੋਰ ਚੱਲ ਰਿਹਾ ਸੀ? ਸਾਡੇ ਅੰਕਲ ਕੇ ਚੱਲ ਰਿਹਾ ਸੀ। ਅੱਛਾ, ਮਾਰਨ ਵਾਲੇ ਕੌਣ ਸੀ? ਮਾਰਨ ਵਾਲੇ ਜੀ ਸਾਹਮਣੇ ਗਵਾਂਢੀ ਸੀਗੇ। ਅੱਛਾ, ਕੌਣ ਆਏ? ਨਾਂ ਜੀ ਨਛੱਤਰ ਸਿੰਘ, ਅਤੇ ਉਹਦੇ ਮੁੰਡੇ ਸੀਗੇ ਜੀ, ਅਤੇ ਦੋ ਉਹਦੇ ਭਰਾ ਦੇ ਮੁੰਡੇ ਸੀ। ਕਿੰਨੇ ਕੁ ਵਜੇ ਦੀ ਘਟਨਾ? ਇਹ 8:30 ਵਜੇ ਦੀ ਘਟਨਾ। ਠੀਕ, ਤੁਸੀਂ ਕੀ ਰੋਕਣ ਗਏ ਸੀ? ਨਹੀਂ ਜੀ, ਮੈਂ ਤਾਂ ਮੇਰੀ ਮੰਮਾ ਨੇ ਉਹਨੇ ਜਦੋਂ ਇੱਟ ਮਾਰੀ ਤਾਂ ਤੋਂ, ਜਦੋਂ ਉਹਨੇ ਰੌਲਾ ਪਾਇਆ ਮੈਂ ਤਾਂ ਉਹਨੂੰ ਚੱਕਣ ਗਿਆ ਸੀ, ਅਤੇ ਉਹਨਾਂ ਨੇ ਉਹਦੇ ਵੱਡੇ ਮੁੰਡੇ ਨੇ ਆ ਕੇ ਮੇਰੇ ਵਿੱਚ ਸਿਰ 'ਚ ਟੰਬਾ ਮਾਰਿਆ ਜੀ। ਬਾਕੀਆਂ ਦੇ ਇਹਨਾਂ ਨੂੰ ਸਾਰਿਆਂ ਨੂੰ ਬੇਹੋਸ਼ ਕਰਤਾ ਸੀ, ਉਹਨੇ ਫੋਟੋ ਤਾਂ ਤੋਂ ਇੱਟਾਂ ਸਿੱਟੀ ਜਾਂਦੇ ਸੀ ਜੀ, ਉਹ ਥੱਲੇ ਫਾਹ ਨਹੀਂ ਪੈ ਰਿਹਾ ਸੀ। ਪੁਲਿਸ ਨੇ ਕੀ ਕਾਰਵਾਈ ਕੀਤੀ? ਪੁਲਿਸ ਨੇ ਤਾਂ ਹਜੇ ਕੋਈ ਕਾਰਵਾਈ ਨਹੀਂ ਜੀ, ਹਜੇ ਤਾਂ ਕਹਿੰਦੇ ਆ ਕਾਰਵਾਈ ਕਰਦੇ ਹਾਂ, ਅਤੇ ਕਾਰਵਾਈ ਠੀਕ ਕਰੀ ਤਾਂ ਨਹੀਂ ਤਾਂ ਬਈ ਅਸੀਂ ਤਾਂ ਉਹਨਾਂ ਜ਼ਿਕਰ ਸੰਸਕਾਰ ਨਹੀਂ ਹੋਣ ਦਿੰਦੇ। ਅੱਛਾ, ਖੁੱਡੀਆਂ ਮਹਾਂ ਸਿੰਘ ਦੇ ਵਿੱਚ ਕਰਾਤ ਕਰਨਾ ਵਰਤੀ ਹੈ, ਕੀ ਕਾਰਵਾਈ ਕੀਤੀ ਜਾ ਰਹੀ ਪੁਲਿਸ ਵੱਲੋਂ, ਕਿਸ ਤਰ੍ਹਾਂ ਦੀ ਇਨਫੋਰਮੇਸ਼ਨ ਹੈ? ਸਰ, ਖੁੱਡੀਆਂ ਮਹਾਂ ਸਿੰਘ ਰਾਤ ਕੋਈ ਸੁਨੀਲ ਕੁਮਾਰ ਦੀ ਸ਼ਾਦੀ ਸੀਗੀ, ਉੱਥੇ ਕੋਈ ਡੀਜੇ ਨੂੰ ਲੈ ਕੇ ਆਂਢ ਗੁਆਂਢ ਆਹਮੋ ਸਾਹਮਣੇ ਘਰ ਹੈ, ਉਹਦਾ ਕੋਈ ਉਹਨਾਂ ਦਾ ਆਪਸ ਡੀਜੇ ਨੂੰ ਬੰਦ ਕਰਾਉਣ ਦੇ ਵਿੱਚ ਕੋਈ ਲੈ ਕੇ ਝਗੜਾ ਹੋਇਆ ਸੀ, ਜਿਸ ਸੰਬੰਧ ਵਿੱਚ ਕੋਈ ਤੈਸ਼ ਚਾ ਕੇ ਇੱਕ ਦੂਜੇ ਪ੍ਰਤੀ ਇੱਟਾਂ ਰੋੜੇ ਚੱਲਣ ਲੱਗ ਗਏ, ਅਤੇ ਨਛੱਤਰ ਸਿੰਘ ਪਾਰਟੀ ਵੱਲੋਂ ਕੋਈ ਰੋੜਾ ਜਾਂ ਇੱਟ ਵੱਜੀ ਹੈ। ਗੁਰਮੇਲ ਕੌਰ ਨਾਂ ਦੀ ਜਨਾਨੀ ਸੀ, 65 ਸਾਲ ਦੀ, ਉਹ ਛਿੜਾ ਛੁੜੂ ਰਹੀ ਸੀ, ਉਹਦੇ ਸਿਰ 'ਚ ਵੱਜਣ ਕਰਕੇ ਉਹਦੀ ਮੌਤ ਹੋ ਗਈ ਹੈ ਜੀ। 4 ਇਹਦੇ 'ਚ ਇੰਜਰਡ ਹੈ ਜੀ, 2 ਲੇਡੀਜ਼ ਔਰ 2 ਜੈਂਟਸ, ਅਤੇ ਮੁਕੱਦਮਾ ਨੰਬਰ 277, ਡੇਟ 17/12/23 ਅੰਡਰ ਸੈਕਸ਼ਨ 302, 323, 120 ਵਿੱਚ ਦਰਜ ਕਰ ਲਿਆ ਜੀ। ਇਨਵੈਸਟੀਗੇਸ਼ਨ ਜਾਰੀ ਹੈ, ਜਿਸ ਤਰ੍ਹਾਂ ਇਨਵੈਸਟੀਗੇਸ਼ਨ ਜੋ ਆਉਣਗੇ ਉਸ ਸਾਹਮਣੇ।
ਕਿੰਨੇ ਬੰਦਿਆਂ ਤੇ ਮਾਮਲਾ ਦਰਜ ਕੀਤਾ ਕਿ ਕੋਈ ਦੂਸਰੀ ਤਰ੍ਹਾਂ? ਮਾਮਲਾ 5 ਬੰਦਿਆਂ ਦਰਜ ਹੋਇਆ ਜੀ, ਅਕੋਰਡਿੰਗ ਟੂ ਸਟੇਟਮੈਂਟ ਆਫ ਦੀ ਅਰਬਨ ਸਿੰਘ ਸਾਨੂੰ ਗੁਰਤੇਜ ਸਿੰਘ। ਦੂਸਰੀ ਤਰ੍ਹਾਂ ਵੀ ਆਇਆ ਕਿ ਇਸ ਤਰ੍ਹਾਂ ਲੜਾਈ ਦੇ ਵਿੱਚ? ਅਜੇ ਤਾਂ ਕੋਈ ਨਹੀਂ, ਮੈਟਰ ਆਫ ਇਨਵੈਸਟੀਗੇਸ਼ਨ, ਜੇ ਕੋਈ ਆਇਆ ਦੇਖ ਲਿਆ ਜਾਏਗਾ।